Hello, this is Dr. Arunpreet. So winter season is has almost arrived. Winter season ਦੀ ਇੱਕ ਬੜੀ common ਜੀ condition ਜਾਂ common problem ਜਿਹੜੀ ਹੈਗੀ that is cold and cough ਬਹੁਤ ਜ਼ਿਆਦਾ common ਹੈ ਤੇ ਇਹਦੇ ਵਿੱਚ ਜਿਵੇਂ symptoms ਤਾਂ ਸਭ ਨੂੰ ਪਤਾ ਹੀ ਹੈ ਕਿ running nose, sneezing, sore throat, that is basically upper respiratory tract infection ਹੈ, that's why. ਤਾਂ ਇਹਦੇ ਵਿੱਚ ਕੀ ਹੁੰਦਾ ਕਿ ਆਪਾਂ ਅੱਜ ਕੱਲ੍ਹ ਕੀ ਹੈ ਕਿ ਹੋਮ ਰੈਮਡੀਜ਼ ਟਰਾਈ ਨਹੀਂ ਕਰਦੇ ਹੈਗੇ ਵੀ ਰਸ਼ ਟੂ ਡਾਕਟਰਸ ਐਂਡ ਮੈਡੀਸਨਸ ਲੈਣੀਆਂ ਸ਼ੁਰੂ ਕਰ ਦਿੰਦੇ ਆ ਸਪੈਸ਼ਲੀ ਐਂਟੀਬਾਇਓਟਿਕਸ ਜਿਨ੍ਹਾਂ ਦਾ ਬੇਸਿਕਲੀ ਕੋਈ ਰੋਲ ਹੀ ਨਹੀਂ ਹੁੰਦਾ ਬਿਕੋਜ਼ ਇਹ ਵਾਇਰਲ ਇਨਫੈਕਸ਼ਨ ਹੁੰਦੀ ਆ unless it is associated with fever, that is there is some bacterial infection underlying. ਤਾਂ ਜਦ ਤੱਕ ਤੁਹਾਨੂੰ ਫੀਵਰ ਨਹੀਂ ਹੈ ਸਿੰਪਲ ਰਨਿੰਗ ਨੋਜ਼ ਹੈ ਜਾਂ ਸੋਰ ਥਰੋਟ ਹੈ ਜਾਂ ਹੈਡੇਕ ਹੈ ਆਈ ਮੀਨ ਜੇ ਸਿੰਪਲ ਕੋਲਡ ਜਿਹਨੂੰ ਆਪਾਂ ਕਹੀਏ ਤਾਂ ਮੈਂ ਆਈ ਐਡਵਾਈਜ਼ ਯੂ ਕਿ ਥੋੜ੍ਹੀਆਂ ਜਿਹੀਆਂ ਬੇਸਿਕ ਹੋਮ ਰੈਮਡੀਜ਼ ਹੁੰਦੀਆਂ ਨੇ ਜਿਹੜੀਆਂ ਆਪਾਂ ਨੂੰ ਡੈਫੀਨਿਟਲੀ ਘਰੇ ਕਰਨੀਆਂ ਚਾਹੀਦੀਆਂ ਨੇ ਤੇ ਜਿਹਦੇ ਨਾਲ ਇਹ ਕੰਡੀਸ਼ਨ ਬਹੁਤ ਜ਼ਿਆਦਾ ਆਪਾਂ ਨੂੰ ਫਰਕ ਵੀ ਪਊਗਾ ਇਹ ਰੈਮਡੀਜ਼ ਨਾਲ ਤੇ ਟਰੀਟ ਵੀ ਹੋਊਗੀ ਸੋ 3 ਸਟੈਪਸ ਹੈ ਬੇਸਿਕਲੀ ਕਾਮਨ ਕੋਲਡ ਜਿਹਨੂੰ ਖੰਘ ਜ਼ੁਕਾਮ ਕਹਿ ਦਿੰਦੇ ਆ ਤੇ ਇਹਨੂੰ ਟਰੀਟ ਕਰਨ ਦੇ ਪਹਿਲਾਂ ਸਟੀਮਿੰਗ ਨੂੰ ਆਪਾਂ ਬਹੁਤ ਇੰਨੀ ਇੰਪੋਰਟੈਂਸ ਨਹੀਂ ਦਿੰਦੇ ਪਰ steaming is very important in this cough and cold because ਜਿਹੜੇ ਤੁਹਾਡੇ ਬਲੌਕ ਸਾਈਨਸ ਨੇ ਉਹਨਾਂ ਨੂੰ ਖੋਲਣ ਦੇ ਵਿੱਚ ਹੈਲਪ ਕਰਦੀ ਹੈ ਤੁਹਾਨੂੰ ਹੈਡੇਕ ਰਿਲੀਫ ਹੁੰਦੀ ਹੈ ਤਾਂ ਸਟੀਮਿੰਗ ਜਿਵੇਂ ਆਪਾਂ ਕਿਸੇ ਵੀ ਬਰਤਨ ਦੇ ਵਿੱਚ ਪਾਣੀ ਉਬਾਲ ਕੇ ਉਹਦੀ ਭਾਫ਼ ਲੈਣੀ ਤਾਂ ਦੈਟ ਇਜ਼ ਵੈਰੀ ਬੈਨੀਫੀਸ਼ੀਅਲ ਉਹਦੇ ਵਿੱਚ ਆਪਾਂ ਯੂਕਲਿਪਟਸ ਆਇਲ ਪਾ ਸਕਦੇ ਹਾਂ ਉਹਦੇ ਵਿੱਚ ਕੈਂਫਰ ਪਾ ਸਕਦੇ ਹਾਂ ਉਹਦੇ ਵਿੱਚ ਬਹੁਤ ਜ਼ਿਆਦਾ ਬੈਨੀਫਿਟਸ ਦਿੰਦਾ ਟਰਮਰਿਕ ਅ ਪਿੰਚ ਆਫ ਆਰਗੈਨਿਕ ਹਲਦੀ ਜੇ ਆਪਾਂ ਪਾ ਲਈਏ ਤੇ ਉਹਦੀ ਸਟੀਮ ਆਪਾਂ ਲੈਂਦੇ ਆ then that is very good. Second step is keep yourself warm. ਜਿਵੇਂ ਤੁਹਾਡੀ ਅਗਰ ਜਿਵੇਂ ਪੈਰਾਂ ਨੂੰ ਸੌਕਸ ਵਗੈਰਾ ਨਾਲ ਢੱਕ ਕੇ ਰੱਖੋ ਥਰਡ ਜਿਹੜਾ ਬੇਸਿਕ ਹੈ ਉਹ ਹੈਗਾ ਤੁਹਾਡਾ ਲਾਈਕ ਹੌਟ ਲਿਕੁਇਡਸ ਆਪਾਂ ਲਈਏ ਹੌਟ ਲਿਕੁਇਡਸ ਜੇ ਆਪਾਂ ਗੱਲ ਕਰੀਏ ਤਾਂ ਆਪਣੇ ਦਿਮਾਗ 'ਚ ਆਉਂਦਾ ਚਾਹ ਕੌਫੀ ਜਾਂ ਦੁੱਧ ਤਾਂ ਬਿਕੋਜ਼ ਮਿਲਕ ਇਟਸੈਲਫ ਉਹ ਜਿਹੜਾ ਕਫ ਨੂੰ ਪ੍ਰੋਡਿਊਸ ਕਰਨ ਵਾਲਾ ਮੰਨਿਆ ਜਾਂਦਾ ਆਯੁਰਵੇਦਾ ਦੇ ਹਿਸਾਬ ਨਾਲ ਸੋ ਆਪਾਂ ਚਾਹ ਕੌਫੀ ਨੂੰ ਥੋੜਾ ਅਵੋਇਡ ਕਰਕੇ ਮਿਲਕ ਨੂੰ ਅਵੋਇਡ ਕਰਕੇ ਹੋਰ ਬਹੁਤ ਸਾਰੀਆਂ ਹੋਮ ਰੈਮਡੀਜ਼ ਨੇ ਜਿਹਦੇ ਨਾਲ ਕਫ ਨੂੰ ਜਾਂ ਕੋਲਡ ਨੂੰ ਆਪਾਂ ਘਰੇ ਟਰੀਟ ਕਰ ਸਕਦੇ ਹਾਂ ਸੋ ਸਭ ਤੋਂ ਪਹਿਲਾਂ ਹੈਗਾ ਜਿੰਜਰ ਟੀ ਬਹੁਤ ਹੀ ਜ਼ਿਆਦਾ ਬੈਨੀਫਿਟਸ ਦਿੰਦੀ ਹੈ ਕੋਲਡ ਦੇ ਵਿੱਚ ਜਿਵੇਂ ਇਹਦੇ ਵਿੱਚ 1 ਕੱਪ ਆਪਾਂ ਵਾਰਮ ਵਾਟਰ ਦਾ ਲੈ ਕੇ ਉਹਦੇ 'ਚ ਗ੍ਰੇਟਡ ਜਿੰਜਰ 1 ਚਮਚਾ ਹਨੀ ਤੇ ਫਿਊ ਡ੍ਰੌਪਸ ਆਫ ਲੈਮਨ ਅਗਰ ਆਪਾਂ ਇਹ ਲਈਏ 2 to 3 times a day ਤਾਂ ਇਹ ਰਿਲੀਫ ਕਫ ਨੂੰ ਵੀ ਤੇ ਕੋਲਡ ਨੂੰ ਵੀ ਰਿਲੀਵ ਕਰਨ ਦੇ ਵਿੱਚ ਬਹੁਤ ਬੈਨੀਫਿਟਸ ਦਿੰਦੀ ਹੈ ਦੈਨ ਸੈਕਿੰਡ ਇਜ਼ ਮਿਕਸ ਆਫ ਲੈਮਨ ਤੇ ਦਾਲਚੀਨੀ ਦਾ ਮਿਕਸਚਰ ਜੇ ਆਪਾਂ ਲੈਂਦੇ ਹਾਂ ਅੱਧਾ ਚਮਚਾ ਆਪਾਂ ਸ਼ਹਿਦ ਲੈ ਲਈਏ ਉਹਦੇ ਵਿੱਚ ਫਿਊ ਡ੍ਰੌਪਸ ਆਫ ਲੈਮਨ ਚੁਟਕੀ ਆਪਾਂ ਦਾਲਚੀਨੀ ਪਾ ਲੈਂਦੇ ਹਾਂ ਤੇ ਜੇ ਉਹਨੂੰ ਸਵੇਰ ਸ਼ਾਮ ਆਪਾਂ ਲੈਂਦੇ ਹਾਂ ਤਾਂ ਉਹ ਵੀ ਆਪਾਂ ਨੂੰ ਕਫ ਐਂਡ ਕੋਲਡ ਤੋਂ ਰਿਲੀਵ ਕਰਨ ਦੇ ਵਿੱਚ ਹੈਲਪਫੁਲ ਹੁੰਦੀ ਹੈ ਥਰਡ ਇਜ਼ ਸਿੰਪਲ ਨਾਰਮਲ ਕਿ ਪਾਣੀ ਜਦੋਂ ਪੀਣਾ ਤਾਂ ਲਿਊਕਵਾਰਮ ਵਾਟਰ ਆਪਾਂ ਯੂਜ਼ ਕਰੀਏ ਕੋਸਾ ਪਾਣੀ ਪੀਏ ਤਾਂ ਉਹ ਬੈਨੀਫਿਟਸ ਦਿੰਦਾ ਐਂਡ ਟਰਮਰਿਕ ਟੀ ਉਹ ਬਹੁਤ ਮੈਂ ਪਹਿਲਾਂ ਵੀ ਆਪਾਂ ਪੋਸਟ ਕਰ ਚੁੱਕੇ ਹਾਂ ਟਰਮਰਿਕ ਟੀ ਹਾਊ ਟੂ ਮੇਕ ਟਰਮਰਿਕ ਟੀ ਹਲਦੀ ਵਾਲੀ ਚਾਹ ਜਿਹਨੂੰ ਕਹਿ ਦਿੰਦੇ ਆ ਤਾਂ ਉਹ ਜੇ ਆਪਾਂ ਲੈਂਦੇ ਹਾਂ ਉਹ ਵੀ ਕਾਮਨ ਕੋਲਡ ਦੇ ਵਿੱਚ ਇਟਸ ਵੈਰੀ ਇਫੈਕਟਿਵ ਐਂਡ ਅਦਰ ਇਜ਼ ਸਪਾਈਸ ਟੀ ਦਾ ਮਤਲਬ ਡਿਫਰੈਂਟ ਚੀਜ਼ਾਂ ਲਾਈਕ ਜਿਵੇਂ ਤੁਲਸੀ ਹੋ ਗਈ ਜਿੰਜਰ ਹੋ ਗਿਆ ਉਸ ਤੋਂ ਬਾਅਦ ਆ ਗਿਆ ਤੁਹਾਡਾ ਆਪਾਂ ਬਲੈਕ ਪੈਪਰ ਵਿੱਚ ਪਾ ਸਕਦੇ ਹਾਂ ਤੇ ਇਹ ਸਭ ਕੁਝ ਪਾ ਕੇ ਜੇ ਆਪਾਂ ਇਹਦੀ ਮਤਲਬ ਇਸ ਕੰਕੋਕਸ਼ਨ ਨੂੰ ਪੀਂਦੇ ਆ ਤਾਂ that is very beneficial in common cough and cold so before popping on the pills so ਜੇ ਆਪਾਂ ਇਹ ਰੈਮਡੀਜ਼ ਘਰੇ ਟਰਾਈ ਕਰ ਸਕਦੇ ਆ then ਇਹ ਆਪਾਂ ਨੂੰ ਬਹੁਤ ਬੈਨੀਫਿਟਸ ਦੇਣਗੇ so thank you so much